ਆਹ ਸੁਣੀਏ ਸੰਤੋਖ ਸਿੰਘ ਧੀਰ ਦੀ ਕਹਾਣੀ ਸਵੇਰ ਹੋਣ ਤੱਕ ਡੂੰਗੀ ਰਾਤ ਗਿਆ ਚੰਨਣ ਜੱਟ ਪੱਕੇ ਖੂਦੀਆਂ ਪੈਲੀਆਂ ਵਾਹ ਕੇ ਥਕੇਵੇਂ ਦਾ ਚੰਬਿਆ ਘਰ ਮੁੜਿਆ ਹੜ ਦੇ ਪਹਿਲੇ ਮਹੀਨੇ ਸੋਹਣੀ ਦੀਆਂ ਬਿਜਾਈਆਂ ਲਈ ਜ਼ੋਰ ਪਾ ਦਿੱਤਾ ਸੀ ਹੁਣ ਵਾਤ ਆਈ ਹੋਈ ਸੀ ਫੇਰ ਪਤਾ ਨਹੀਂ ਝੜੀ ਲੱਗ ਜਾਵੇ ਜਾਂ ਇੰਨੀ ਲੰਮੀ ਔੜ ਪਵੇ ਕਿ ਫਸਲਾਂ ਪਛੇਤੀਆਂ ਹੋ ਜਾਣ ਬਲਦਾਂ ਨੂੰ ਪੱਠੇ ਪਾ ਕੇ ਉਹਨੇ ਹੱਥ ਪੈਰ ਧੋਤੇ ਕੋਠੇ ਉੱਤੇ ਰੋਟੀ ਖਾਧੀ ਤੇ ਅੱਖ ਦੱਬਣ ਲਈ ਮੰਜੇ ਉੱਤੇ ਟੇਡਾ ਹੋ ਗਿਆ ਸਵੇਰੇ ਵੱਡੇ ਤੜਕਿਓਂ ਜਾ ਕੇ ਮਾਰੂਆਂ ਦੀ ਟੁਕੜੀ ਵਿੱਚ ਜਵਾਰ ਦਾ ਛੱਟਾ ਖਿਲਾਰਨਾ ਤੇ ਫਿਰ ਆਥਣ ਜੋਤੇ ਪੱਕੇ ਖੂਹ ਦੀ ਦੋਹਰ ਕਰਕੇ ਮੱਕੀ ਬੀਜਣੀ ਸੀ ਸੁੱਖ ਵਿੱਚ ਲੱਤਾਂ ਲਮਿਆਰ ਕੇ ਓਖਿੜੇ ਹੋਏ ਤਾਰਿਆਂ ਵੱਲ ਤੱਕਦਾ ਨੀਂਦ ਦੇ ਲੋਰ ਵਿੱਚ ਅੱਖ ਲਾਉਣ ਹੀ ਲੱਗਿਆ ਸੀ ਕੇ ਨਾਲ ਦੇ ਕੋਠੇ ਉਤੋਂ ਮੰਜਾ ਡੋਂਦਿਆਂ ਕੁੱਦਾ ਬੋਲਿਆ ਜਾਣੀ ਦਾ ਪੱਕੇ ਕੀ ਸਾਰੀ ਖੱਤੀ ਵਾ ਆਂ ਚੰਨਣਾ ਮਖਾਂ ਬੋਲਦਾ ਨਹੀਂ ਥੱਕਿਆ ਹੋਏਗਾ ਚੰਨਣ ਮੰਜੇ ਉੱਤੇ ਪਿਆ ਬੋਲਿਆ ਓ ਮਖਾਂ ਹੁਣ ਕੰਨੋ ਰੜਕ ਰੱਖਣੀ ਐ ਜੋਤਾ ਹੋਰ ਕੱਸ ਕੇ ਲਾ ਲਈਏ ਇੱਕ ਤਾਂ ਬੋਲਦਨੀ ਤੁਰਦਾ ਸਾਲਾ ਜਮਾ ਹੀ ਰਹਿ ਖੜਿਆ ਕਿਹੜਾ ਮੀਣਾ ਨਹੀਂ ਦੂਆ ਲਾਖਾ ਡੈਂਗੇਨੀ ਪੱਟ ਦਾ ਬਰਾਬਰ ਤਾਂ ਹੀ ਤਾਂ ਆ ਵੇਲਾ ਆ ਗਿਆ ਪਾਈ ਖਰਾਕ ਦੀ ਗੱਲ ਐ ਸਾਰੀ ਕੁdde ਨੇ ਰੱਬ ਲਗਦੀ ਆਖੀ ਖਰਾਕ ਹੁਣ ਪਾਈ ਤਾਂ ਜਾਣੇ ਐ ਜਿੰਨੀ ਪਰੋਕੋ ਐ ਚੰਨਣ ਦੀ ਆਵਾਜ਼ ਵਿੱਚ ਬੇਵੱਸੀ ਸੀ ਆਹੋ ਕੁੱਦਾ ਮੰਜੇ ਉੱਤੇ ਟੇਡਾ ਹੋ ਗਿਆ ਤਾਰਿਆਂ ਭਰੀ ਨੀਲੀ ਛੱਤ ਵੱਲ ਤੱਕਦੇ ਚੰਨਣ ਦੀਆਂ ਅੱਖਾਂ ਵਿੱਚ ਊਂ ਗੌਣ ਲੱਗੀ ਇਕ ਲੋਰ ਵਿੱਚ ਨੀਂਦ ਦਾ ਟੂਣਾ ਹੋ ਰਿਹਾ ਸੀ ਤਾਰੇ ਉਹਦੀਆਂ ਅੱਖਾਂ ਵਿੱਚ ਧੂੜ ਦੇ ਕੇ ਕਿਣਕੇ kehr ਗਏ ਤੇ ਪੱਕੇ ਖੂਹ ਦੇ ਲਹਿਰੀਏ ਸਿਆੜ ਉਹਦੇ ਸੁਪਨਿਆਂ ਵਿੱਚ ਫੈਲਣ ਲੱਗੇ ਪਰ ਲਿਵਾਸ ਟਿੱਕੀ ਰਾਤ ਵਿੱਚ ਟੋਂਕਰ ਦਾ ਕੁੱਤਾ ਨਿੰਮਾ ਹੁੰਦਾ ਉਹਦੀ ਸੁਰਤ ਵਿੱਚੋਂ ਵਿਸਰ ਗਿਆ ਛੰਨੇ ਵਿੱਚ ਦੁੱਧ ਲੈ ਕੇ ਬਚਨੋ ਚੰਨਣ ਦੇ ਮੰਜੇ ਕੋ ਲਈ ਲੈ ਫੜ ਦੁੱਧ ਦੀ ਬੁੱਕ ਪੀਲਾ ਚੰਨਣ ਦਾ ਠੌਂਕਾ ਲੱਗ ਰਿਹਾ ਸੀ ਮੱਖਾਂ ਸੌ ਆ ਵੀ ਗਿਆ ਸੀਬੋ ਦਾ ਬਾਪੂ ਉਹਨੇ ਚੰਨਣ ਦਾ ਮੋਢਾ ਝੋਣਿਆ ਹਾਂ ਹਾਂ ਚੰਨਣ ਅੱਪੜ ਕੇ ਬੋਲਿਆ ਲੈ ਫੜ ਦੁੱਧ ਪੀ ਲੈ ਉੱਠ ਕੇ ਕੋਸਾ ਕੋਸਾ ਚੰਨਣ ਉੱਠ ਕੇ ਮੰਜੇ ਉੱਤੇ ਬਹਿ ਗਿਆ ਤੇ ਦੁੱਧ ਦਾ ਛੰਨਾ ਫੜ ਕੇ ਊਂਗ ਦਾ ਊਂਗ ਦਾ ਪੀਣ ਲੱਗਾ ਆਲੇ ਦੁਆਲੇ ਕੁੱਠਿਆਂ ਉੱਤੇ ਲੋਕ ਚੁੱਪਚਾਪ ਬੈ ਸਨ ਕੁੱਦੇ ਦੀ ਵੀ ਅੱਖ ਲੱਗੀ ਜਾਪਦੀ ਸੀ ਬਚਨੋ ਪੈੰਦਵਲ ਮੰਜੇ ਦੀ ਬਾਹੀ ਉੱਤੇ ਬਹਿ ਗਈ ਲੋੜੇ ਦਾ ਵਟ ਹੋ ਰਿਹਾ ਸੀ ਉਦੋਂ ਹੀ ਇੱਕ ਪਾਣੀ ਦਾ ਭਿੱਜਿਆ ਬੁੱਲਾ ਆਇਆ ਦੂਰ ਪਹਾੜ ਦੀ ਕੁਖ ਵਿੱਚ ਕਾਲੀ ਘਟਾਕਿਰੀ ਹੋਈ ਸੀ ਜਿਸ ਵਿੱਚੋਂ ਕਦੇ-ਕਦੇ ਬਿਜਲੀ ਅੱਖ ਮਾਰ ਜਾਂਦੀ ਬਚਨੋ ਨੇ ਹੌਲੀ ਜਿਹੀ ਆਖਿਆ ਬੱਦਲ ਅੱਜ ਫੇਰ ਖੋਰੇ ਮੰਜੇ ਲੋਆ ਕੇ ਹਟੇ ਖਾਲੀ ਛੰਨਾ ਬਚਨੋਵਲ ਕਰਦਿਆਂ ਉਹਨੇ ਹੰਗਾਰਾ ਦਿੱਤਾ ਸੋਨਾ ਕਿਹੜਾ ਮਿਲਦਾ ਸੋਹਰਾ ਨੀਂਦ ਭਰ ਕੇ ਦੋ ਰਾਤਾਂ ਹੋ ਗਈਆਂ ਇਸੇ ਤਰ੍ਹਾਂ ਨੀਂਦ ਵਿੱਚ ਕੀ ਲਿਆ ਚੰਨਣ ਫੇਰ ਮੰਜੇ ਉੱਤੇ ਢੇਰੀ ਹੋ ਗਿਆ ਪੈੰਦ ਪਈ ਖੇਸੀ ਉਹਨੇ ਟੰਗਾ ਉੱਤੇ ਖਿੱਚ ਲਈ ਬਚਨੋ ਦੇ ਮੰਜੇ ਉਤੋਂ ਨਿੱਕੀ ਕੁੜੀ ਬਿਲ ਕੁੱਠੀ ਉਹ ਉੱਠ ਕੇ ਉਹਦੇ ਨਾਲ ਜਾ ਪਈ ਵਟ ਫੇਰ ਹੋ ਗਿਆ ਸੀ ਅੱਧ ਪਹਿਰ ਵੀ ਨਹੀਂ ਬੀਤਿਆ ਹੋਣਾ ਕਿ ਚੰਨਣ ਦੇ ਪਿੰਡੇ ਉੱਤੇ ਸੂਈ ਜਹੀ ਆ ਚੁਭੀ ਉਹਨੇ ਪਾਸਾ ਪਰਤੇਆ ਉਸੀ ਤਰ੍ਹਾਂ ਇੱਕ ਹੋਰ ਤੇ ਉਹਦੀ ਨੀਂਦ ਭੰਗ ਹੋਣ ਲੱਗੀ ਕਣੀ ਲੱਗ ਪਈ ਡਿੱਗਣ ਕੋਈ ਕੋਈ ਉਹਦੇ ਕੰਨ ਵਲੇਲ ਪਈ ਜਿਵੇਂ ਕੁੱਦਾ ਆਪਣੇ ਮੰਜੇ ਤੋਂ ਬਿਰਕਿਆ ਹੋਵੇ ਮਖਾਂ ਸੇਬੋ ਦਾ ਬਾਪੂ ਬਚਨੋਂ ਨੇ ਲਲਕਾਰ ਕੇ ਆਖਿਆ ਮੰਜੇ ਤਾਂ ਲਾਉਣੇ ਪੈਣਗੇ ਠਾਹਾ ਨਹੀਂ ਮਖਾਂ ਪਏ ਰਹੋ ਕਿਤੇ ਨਹੀਂ ਪਰਲੋਂ ਆਉਂਦੀ ਚੰਨਣ ਨੇ ਖੇਸੀ ਹੋਰ ਉੱਤੇ ਖਿੱਚ ਕੇ ਸਵਾਰ ਲਈ ਫਿਰ ਹਬੜ ਦੱਬੜ ਪੈ ਜਾਣੀ ਹੈ ਬਚਨੋ ਫਿਕਰ ਨਾਲ ਕਾਬਰਦੀ ਸੀ ਕਿ ਤੇਨੀ ਪੈਂਦੀ ਤੂੰ ਪਈ ਰੋ ਗੱਲ ਅਜੇ ਚੰਨਣ ਦੇ ਮੂੰਹ ਵਿੱਚ ਹੀ ਸੀ ਕਿ ਮੋٹے-ਮੋٹے ਕਣਿਆ ਨੇ ਇੱਕਦਮ ਹੱਲਾ ਬੋਲ ਦਿੱਤਾ ਆਲੇ-ਦੁਆਲੇ ਸਾਰੇ ਕੋਠਿਆਂ ਉੱਤੇ ਹਫੜਾ-ਦਫੜੀ ਮਚ ਗਈ ਮੰਝੀਆਂ ਪੰਗੂੜੀਆਂ ਉੱਤੇ ਜੁੱਲੀਆਂ ਪਰੋਲੀਆਂ ਵਿੱਚ ਪਏ ਕੂਕ ਨਿਆਣੇ ਡੋਰਪੌਰ ਹੋ ਉਠੇ ਚੰਨਣ ਬੌਂਦਲ ਕੇ ਮੰਜੇ ਉੱਤੇ ਦਰੀ ਦੀ ਪੂਣੀ ਕਰਨ ਲੱਗਾ ਬਚਨੋ ਨੇ ਤਿੱਖੀ ਹੋ ਕੇ ਆਖਿਆ ਤੂੰ ਇੱਥੇ ਗਿਣਤੀਆਂ ਕੀ ਕਰੀ ਜਾਣਾ ਉੱਤਰ ਕੇ ਮੰਜੇ ਫੜ ਮੈਂ ਉੱਤੋਂ ਲਮਕੋਨੀ ਆ ਵਾਚ ਛੜ ਦੇ ਕਣਤਾਏ ਕੱਚ ਨੀਂਦਰੇ ਨਿਆਣੇ ਰੋਣ ਲੱਗੇ ਗਲੀ ਵਿੱਚ ਖਲੋ ਕੇ ਚੰਨਣ ਬਨੇਰੇ ਉੱਤੋਂ ਮੰਜੇ ਬਿਸਰੇ ਫੜਨ ਲੱਗਾ ਬਚਨੋ ਮੀ ਵਿੱਚ ਬੌਂਦਲੀ ਛੇਤੀ ਛੇਤੀ ਲਮਕਾਈ ਜਾਂਦੀ ਸੀ ਪਤਾ ਨਹੀਂ ਸੁੱਕੇ ਅੰਬਰ ਕਿੱਥੋਂ ਕਟਕ ਛੜ ਕੇ ਆ ਗਿਆ ਦੇਖਦੇ ਹੀ ਦੇਖਦੇ ਪੰਤਾਲੇ ਚੱਲਣ ਲੱਗ ਪਏ ਦੀਵਾ ਬਾਲ ਕੇ ਮੀ ਵਿਚ ਭਿੱਜੇ ਸਜੇ ਨਿਆਣਿਆਂ ਨੂੰ ਚੰਨਨ ਨੇ ਮੰਜੀ ਉੱਤੇ ਸੁੱਟ ਦਿੱਤਾ ਦਲਾਨ ਅਤੇ ਕੋਠਣਿਆਂ ਦੇ ਮੋਗੇ ਟੱਕ ਕੇ ਪਾਣੀ ਨਾਲ ਨੁੱਚੜੀ ਬਚਨੋਂ ਥੱਲੇ ਆ ਗਈ ਤੇ ਕੁੜਤੀ ਦਾ ਪੱਲਾ ਨਿਚੋੜਦੀ ਖਿਜ ਨਾਲ ਕੁੜ ਕੇ ਬੋਲੀ ਜੋਤੇ ਦੀ ਕਹਨੀ ਆ ਬੱਦਲ ਸਿਰ ਤੇ ਖੜਾ ਜਦ ਦੇ ਨੇ ਸਿਰ ਨਹੀਂ ਚੱਕਿਆ ਸਾਰੇ ਜਣੇ ਦਲਾਨ ਵਿੱਚ ਮੰজੀਆਂ ਜੁੱਲੀਆਂ ਉੱਤੇ ਕਿਤੇ ਨਾ ਕਿਤੇ ਡਿੱਗ ਪਏ છાછડે ਦਾ ਮੀ ਜਿਵੇਂ ਆਇਆ ਸੀ ਓਵੇਂ ਇੱਕਦਮ ਚਲਾ ਗਿਆ ਪੜਤਾਲੇ ਹੌਲੀ ਹੌਲੀ ਹੁੰਦੇ ਤਤਰੀਆਂ ਵਿੱਚ ਰਹਿ ਗਏ ਅੰਦਰ ਲੋੜੇ ਦਾ ਹਮ ਸੀ ਹੌਲੀ ਹੌਲੀ ਹਵਾ ਬਿਲਕੁਲ ਬੰਦ ਹੋ ਗਈ ਦੀਵੇ ਦੀ ਲਾਠ ਸਿੱਧੀ ਸਤੌਰ ਖੜੀ ਸੀ ਤੋੜ ਤੋੜ ਖਾਂਦਾ ਮੱਛਰ ਕੰਨਾਂ ਕੋਲ ਬੀਨ ਵਜਾਉਂਦਾ ਸੀ ਸੁੱਤੇ ਪਏ ਨਿਆਣੇ ਤਰੇਲੀਆਂ ਵਿੱਚ ਗੱਚ ਹੋ ਗਏ ਤੱਤੀ ਹਵਾੜ ਨਾਲ ਘਰ ਪੱਠੇ ਵਾਂਗ ਤਪ ਰਿਹਾ ਸੀ ਅਕਲ ਕਾਣ ਹੋਇਆ ਚੰਨਣ ਲੜਨ ਵਾਂਗ ਬੋਲਿਆ ਮੋਗਾ ਤਾਂ ਖੁੱਲਾ ਰਹਿਣ ਦਿੰਦੀ ਮੀ ਤਾਂ ਘੱਟ ਬਨ ਕੇ ਆ ਗਿਆ ਫੇਰ ਕੌਣ ਜਾਂਦਾ ਉੱਪਰ ਅੰਦਰ ਤਾਂ ਅੱਗ ਲੱਗ ਜਾਂਦੀ ਐ ਮੱਛਰੂੰ ਤੋੜ ਤੋੜ ਖਾਂਦਾ ਚੰਨਣ ਨੇ ਪਿੰਡਾ ਖੁਰਕਦਿਆਂ ਕਿਹਾ ਪਸੀਨੇ ਵਿੱਚ ਪਿੱਚਕੀ ਹੋਈ ਕੈਲੋ ਪੰਘੂੜੀ ਉੱਤੇ ਠਿਸ ਠਿਸ ਕਰਨ ਲੱਗੀ ਵਿਲਕ ਦੀ ਛੋਟੀ ਕੁੜੀ ਬਚਨੋਂ ਤੋਂ ਨਾਲ ਨਹੀਂ ਸਿਲਾਈ ਜਾਂਦੀ ਉਹਨੇ ਪੱਖੀ ਝੱਲ ਕੇ ਨਿਆੜੀ ਨੂੰ ਚੁੱਪ ਕਰਾਉਣਾ ਚਾਹਿਆ ਵੱਡੀ ਕੁੜੀ ਸੀਬੋ ਪਾਣੀ ਪਾਣੀ ਹੋਈ ਆਪਣੇ ਪੰਗੂੜੇ ਉੱਤੇ ਉੱਠ ਬੈਠੀ ਬਾਬਾ نیند ਕਿਹੜਾ ਆਉਂਦੀ ਐ ਨਹੀਂ ਬੇਬੇ ਆਪਾਂ ਦੀਵਾ ਹੀ ਬੁਝਾ ਦੋ ਸੀਬੋ ਤੋਂ ਛੋਟਾ ਭਿੰਦਰ ਬੋਲਿਆ ਉਹਨੂੰ ਦੀਵੇ ਦੇ ਚਾਨਣ ਤੋਂ ਵੀ ਸੇਕ ਆਉਂਦਾ ਜਾਪਦਾ ਸੀ ਚੰਨਣ ਉੱਠ ਕੇ ਬਾਹਰ ਗਲੀ ਵਿੱਚ ਆਇਆ ਕਣੀਆਂ ਤਾਂ ਬੰਦ ਨੇ ਬਦਲਤਾ ਦੀਦਾ ਨਹੀਂ ਹੁਣ ਕਿਤੇ ਜੈ ਖਾਣਾ ਐਵੇਂ ਭਾਜੜ ਪਾ ਦਿੰਦਾ ਅੱਜਕੱਲ ਦਾ ਮੀ ਬਚਨੋਂ ਪਈ ਪਈ ਅੰਦਰੋਂ ਬੋਲੀ ਨੀ ਬੇਬੇ ਗਲੀ ਚ ਕੱਢ ਲੋ ਮੰਜੇ ਸੀਬੋ ਨੇ ਕਾਲੀ ਪੈ ਕੇ ਆਖਿਆ ਆਹੋ मुन्नी ਗਲੀ ਵਿੱਚ ਢਾ ਲੈਨੇ ਆ ਚੰਨਣ ਅੰਦਰ ਆ ਕੇ ਬਾਹਰ ਕੱਢਣ ਲਈ ਮੰਜਾ ਚੁੱਕਣ ਲੱਗਾ ਬਚਨੋਂ ਉੱਠ ਕੇ ਬੂਹੇ ਵਿੱਚ ਆਈ ਤੇ ਉੱਪਰ ਵੱਲ ਤੱਕਣ ਲੱਗੀ ਹੁਣ ਤਾਂ ਦੀਦਾ ਨਹੀਂ ਕਿਸੇ ਪਾਸੇ ਇਨਸਾਫ ਹੈ ਅੰਬਰ ਗਵੰਡੋ ਕੇਸਰੀ ਤਖਾਣੀ ਨੇ ਹੁੰਗਾਰਾ ਦਿੱਤਾ ਨੀ ਪਾਵਾ ਕੱਲਾ ਕੱਲਾ ਤਾਰਾ ਗਿਣ ਲੈ ਜਦ ਆਉਂਦਾ ਗਵੰਡੋ ਕੇਸਰੀ ਤਖਾਣੀ ਨੇ ਹੁੰਗਾਰਾ ਦਿੱਤਾ ਨੀ ਪਾਵਾ ਕੱਲਾ ਕੱਲਾ ਤਾਰਾ ਗਿਣ ਲੈ ਜਦ ਆਉਂਦਾ ਪਟਮੇਲੀ ਚੱਕ ਦਿੰਦਾ ਚੰਦਰਾ ਬਾਬਾ ਮਾਲਕ ਨੂੰ ਕੌਣ ਕਹੇ ਉੱਤੇ ਚੜਾਉਣ ਲਈ ਆਪਣੇ ਨੀਵੇਂ ਬਨੇਰੇ ਉੱਤੇ ਮੰਜੇ ਦੇ ਪਾਵੇ ਉਡਾਉਂਦਾ ਕੁੱਦਾ ਬੋਲਿਆ ਮਕਾਉ ਉੱਤੇ ਚੜਾ ਮੰਜੇ ਗਲੀ ਜਨੀ ਸੂਤ ਰਣੇ ਬਚਨੂ ਨੇ ਗਲੀ ਵਿੱਚ ਮੰਜਾ ਡੋਂਦੇ ਚੰਨਣ ਨੂੰ ਆਖਿਆ ਨੇ ਹੁਣ 2 ਘੰਟੇ ਪਿੱਛੇ ਕਿੱਥੇ ਧੂ ਕੜੀਸ ਕਰੀਏ ਰਾਤ ਅੱਧੀ ਟੁੱਟ ਚੱਲੀ ਦੇਖ ਤਾਂ ਖਿੱਤੀਆਂ ਕਿੱਥੇ ਸਰਕਾਈਆਂ ਗਲੀ ਚ ਕਿਹਦਾ ਕਿਹਦਾ ਡਾਹੇਗਾ ਨਾਲੇ 100 ਡੰਗਰ ਪਸ਼ੂ ਤੂੰ ਚੱਲ ਉੱਤੇ ਮੈਂ ਫੜਾਉਨੀਆ ਮੰਜੇ ਘੜੀ RAM ਨਾਲ ਤਾਂ ਲੰਗੇ ਚੰਗਾ ਫਿਰ ਫੜਾ ਸਿਬੇ ਚੱਕ ਤਾ ਪਾਈ ਨਿਆਣਿਆਂ ਨੂੰ ਪਿੰਦਰ ਉਠੋਏ ਮੰਜੇ ਕਢਾ ਬਾਹਰ ਕਹਿੰਦੇ ਆ ਚੰਨਣ ਪੌੜੀ ਦੇ ਡੰਡੇ ਚੜਦਾ ਬਨੇਰੇ ਉੱਤੇ ਜਾ ਬੈਠਿਆ ਬਚਨੋਂ ਨੇ ਬਾਹਾਂ ਉੱਤੇ ਸਹਾਰ ਕੇ ਮੰਜੇ ਤੇ ਬਿਸਰੇ ਫੜਾਏ ਚੰਨਣ ਨੇ ਮੁੜ ਥਾਉ ਥਾਈ ਨਿਆਣਿਆਂ ਨੂੰ ਪਾਇਆ ਬਚਨੋਂ ਨੇ ਦੀਵਾ ਬੁਝਾ ਕੇ ਜਿੰਦਾ ਲਾਇਆ ਤੇ ਪੌੜੀ ਦੇ ਸਿਖਰਲੇ ਡੰਡੇ ਚੜਦੀ ਬੋਲੀ ਹੈ ਬਾਗ ਰੂ ਹੈਠਾ ਨਾਲੋਂ ਸਾਤਾ ਆਉਂਦਾ ਹੈ ਨਿਆਣੀਆਂ ਨੂੰ ਮੰਝੀਆਂ ਉੱਤੇ ਲਟਾ ਸਵਾਰ ਕੇ ਬਚਨੋ ਮੋਗਾ ਖੋਲਣ ਗਈ ਤਾਂ ਕੋਠੜੀ ਉੱਤੇ ਉਹਦੀ ਅੱਡੀ ਧਸ ਗਈ ਤੇ ਫਿਰ ਮੁੜ ਕੇ ਆਉਂਦੀ ਦਾ ਬਨੇਰੇ ਉੱਤੇ ਪੈਰ ਤਿਲਕ ਗਿਆ ਮਸੀ ਡਿੱਗਣ ਤੋਂ ਬਚਦੀ ਉਹ ਖਿੱਚ ਕੇ ਬੁੜਬੜਾਉਣ ਲੱਗੀ ਕਹਿ ਗਏ ਕਿ ਹੈ ਦੋਜਕੀ ਨੂੰ ਰੋਹੀ ਵਾਲੀ ਕਿੱਕਰ ਵੱਢ ਕੇ ਦੋ ਖਾਨ ਉੱਤੇ ਛੱਤ ਲੈਣੇ ਆ ਨਾਲੇ ਕੋਠੜੀ ਦੀਆਂ ਕੜੀਆਂ ਝਾੜ ਲਾਂਗੇ ਜੱਟ ਨੇ ਇੱਕ ਨਹੀਂ ਸੁਣੀ ਲੋਕੀ ਐਸ਼ਾਂ ਲੁੱਟਦੇ ਆ ਇੱਥੇ ਜੂਨ ਕੱਟਣੀ ਨੀ ਹੁਣ ਇਤਿਹਾਸਮਾ ਛੱਤਣ ਬੈਠਾ ਮੈਂ ਕਿ ਉਹ ਕੋਠੇ ਜੱਡੀ ਧੀ ਦੇ ਕਾਰਜ ਬਾਰੇ ਆਖਣ ਲੱਗਾ ਸੀ ਕਿ ਉਹਨੂੰ ਕੋਲ ਪਈ ਮੁਟਿਆਰ ਧੀ ਦੀ ਲਿਹਾਜ ਮਾਰ ਗਈ ਉਹ ਤੈ ਕੀ ਲੱਲਰ ਲਾਉਣਾ ਲੜੂ ਲੜੂ ਕਰਦੀ ਉਹ ਮੰਜੇ ਕੋਲ ਆ ਗਈ ਚੰਗਾ ਪੈ ਜਾ ਹੁਣ ਰਾਮ ਨਾਲ ਟੈਡ ਟੈਡ ਲਈਆ ਵਾਧੂ ਆਪ ਤੋ ਨਿੰਮੇਲ ਦੇਖ ਕੇ ਡੰਗ ਨਿਕਲਦਾ ਆ ਹੋ ਪਈਆ ਹੋ ਆਦਾ ਗਲ ਸੱਚਾ ਚੰਨਣ ਦੀ ਨਾਲ ਦੇ ਘਰ ਦੀ ਨੀਵੀਂ ਛੱਤ ਤੋਂ ਕਰਮ ਸਿਉਂ ਦੀ ਅੰਮਾ ਨੇ ਹਾਂ ਵਿੱਚ ਹਾਂ ਮਿਲਾਈ ਵਟ ਨਾਲ ਫੇਰ ਸਾਹ ਬੰਦ ਹੋਣ ਲੱਗਾ ਸੀ ਜਿਵੇਂ ਮੀਂਹ ਕਦੇ ਵਰ੍ਹਿਆ ਹੀ ਨਹੀਂ ਹੁੰਦਾ ਬੋਬੀ ਅਤਰੀ ਦੇ ਵੇੜੇ ਵਿੱਚ ਉੱਗੀ ਕਿੱਕਰ ਚੁੱਪਚਾਪ ਖਲੋਤੀ ਸੀ ਗਰਮੀ ਨਾਲ ਜਿੱਚ ਹੋ ਕੇ ਚੰਨਣ ਕੁਦਰਤ ਦੇ ਪ੍ਰਬੰਧ ਵਿਰੁੱਧ ਬੋਲਿਆ ਕੋਈ ਚੰਦਰਾ ਪਾਪੀ ਬੈਠਾ ਪੈਰੇ ਉੱਤੇ ਅੱਜ ਤਾਂ ਪੱਤ ਨਹੀਂ ਹਿੱਲਦਾ ਮਾੜੇ ਦਾ ਦੁੱਖ ਦੁੱਖ ਹੀਠੋਂ ਡੰਗਰਾਂ ਵਾਲੇ ਘਰ ਅੱਗੇ ਗਲੀ ਵਿੱਚ ਮੰਜਾ ਡਾਹੀ ਪਿਆ ਮੰਗਲ ਵੇੜੇ ਵਾਲਾ ਬੋਲਿਆ ਆਪਣੀ ਥਾਂ ਉਹ ਆਪ ਤਰ ਲੋ ਮੱਛੀ ਹੋ ਰਿਹਾ ਸੀ ਨੀ ਬੇਬੇ ਮੱਛਰ ਲੜੀ ਜਾਂਦਾ ਭਿੰਦਰ ਮੰਜੇ ਦੀ ਦੌੜ ਉੱਤੇ ਗਿੱਟੇ ਰਗੜਦਾ ਬੋਲਿਆ ਬੋਬੀ ਯਤਰੀ ਦੀ ਕਿੱਕਰ ਦੀਆਂ ਟਾਣੀਆਂ ਥੋੜਾ ਥੋੜਾ ਹਿੱਲਣ ਲੱਗੀਆਂ ਨਿੱਕੇ ਨਿੱਕੇ ਹਵਾ ਰੁਮਕ ਪਈ ਜਿਸ ਵਿੱਚ ਗਿੱਲੇ ਕੋਠਿਆਂ ਦੀ ਹਮਕ ਰਲੀ ਹੋਈ ਸੀ। ਕੁੱਦੇ ਨੇ ਸੁੱਖ ਦਾ ਸਾਹ ਲੈਂਦਿਆਂ ਆਪਣੇ ਮੰਜੇ ਤੋਂ ਕਿਹਾ ਲੈ ਬਈ ਚੰਨਾ ਬਦਲ ਗਿਆ ਪੈਰਾ ਆ ਬੈਠਾ ਕੋਈ ਧਰਮੀ ਪੁਰਸ਼ ਆਹੋ ਪੁੱਤ ਦੂਰੋਂ ਕਰਮ ਸਿਉਂ ਦੀ ਅੰਮਾ ਬੋਲੀ ਧਰਮੀਆਂ ਦੀ ਕਿਹੜਾ ਤੋਟ ਐ ਜੱਗ 'ਚ ਆ ਤਾਂ ਕੋਈ ਤਰੂ ਐ ਤਰੂ ਅੰਮਾ ਕੁੱਦਾ ਰੁਮਕ ਦੀ ਪੌਣ ਦੇ ਬੁੱਲੇ ਲੁੱਟਦਾ ਬੋਲਿਆ ਚੰਨਣ ਦੀ ਅੱਖ ਲੱਗ ਰਹੀ ਸੀ ਉਹਨੂੰ ਚੁੱਪ ਪਿਆ ਦੇਖ ਕੁੱਦੇ ਨੇ ਉੱਚੀ ਬੋਲ ਕੇ ਆਖਿਆ ਚੰਨਣਾ ਓਏ ਚੰਨਣਾ ਓ ਚੰਨਣ ਸੁਤ ਅਣੀਂਦਾ ਸੀ ਨੀਂਦ ਆਉਂਦੀ ਐ ਆਹੋ ਚੰਗਾ ਫੇਰ ਸੌ ਜਾ ਕੁੱਦੇ ਨੇ ਆਪ ਵੀ ਪਾਸਾ ਪਰਤ ਲਿਆ ਨਿੱਕੀ ਨਿੱਕੀ ਪੌਣ ਨੇ ਜਿਵੇਂ ਸਭੋ ਦੁੱਖ ਧੋ ਦਿੱਤੇ ਪੋਲੇ ਪੋਲੇ ਹੱਥੀ ਪਿਆਰ ਨਾਲ ਚੱਸਦੀ ਕੁਦਰਤ ਲੋਰੀਆਂ ਦੇ ਰਹੀ ਸੀ ਹੌਲੀ ਹੌਲੀ ਸਾਰੇ ਸੌ ਗਏ ਚੰਨਣ ਸਰਾਣੇ ਬਾਹ ਦੇ ਕੇ ਪਾਸੇ ਪਾਰ ਨੀਂਦ ਵਿੱਚ ਗੜੂੰਦ ਹੋ ਗਿਆ ਅਚਨ ਚੇਤ ਭੁੱਖੇ ਸ਼ੇਰ ਵਾਂਗ ਪਿੰਡ ਉੱਤੇ ਬੱਦਲ ਘੋਰਿਆ ਅੱਬੜ ਕੇ ਚੰਨਣ ਦੀ ਅੱਖ ਖੁੱਲ ਗਈ ਮੋٹے ਮੋٹے ਪੂਰੇ ਬੱਦਲ ਚੰਨ ਨੂੰ ਛੱਪ ਕੇ ਅਸਮਾਨ ਉੱਤੇ ਫੈਲ ਰਹੇ ਸਨ ਬਤਲਾ ਜਿਹਾ ਕਸਮੈਲਾ ਹਨੇਰਾ ਛਾਇਆ ਹੋਇਆ ਸੀ ਚੰਨਣ ਉੱਠ ਕੇ ਮੰਜੇ ਉੱਤੇ ਬਹਿ ਗਿਆ ਤੇ ਪੈਰਾਂ ਨਾਲ ਜੁੱਤੀ ਟੋਣ ਲੱਗਾ ਚਿੱਟੇ ਚਾਨਣ ਦੀ ਇੱਕ ਤਾਰ ਜਹੀ ਤੇਜ਼ੀ ਨਾਲ ਚੀਨੀਆਂ ਦੇ ਚੁਬਾਰੇ ਉੱਤੇ ਲਰਜ਼ੀ ਤੇ ਅਗਲੇ ਛਿਨ ਜ਼ੋਰ ਨਾਲ ਬਿਜਲੀ ਡਿੱਗਣ ਦੀ ਆਵਾਜ਼ ਆਈ ਡਰ ਨਾਲ ਨਿਆਣੇ ਰੋਣ ਤੇ ਕੁੱਤੇ ਭੌਂਕਣ ਲੱਗੇ ਰਾਮ-ਰਾਮ ਹੋਣ ਲੱਗੀ ਚੰਨਣ ਦੀਆਂ ਚੁੰਧਿਆਈਆਂ ਅੱਖਾਂ ਅੱਗੇ ਹਨੇਰੇ ਵਿੱਚ ਕੋਈ ਪੀਲੀ ਹਰੀ ਤੇ ਲਾਲ ਤਾਰ ਅਜੇ ਤੱਕ ਲਰਜ਼ ਰਹੀ ਸੀ ਹਵਾ ਦਾ ਇੱਕ ਤਿੱਖਾ ਬੁੱਲਾ ਕਿੱਕਰ ਦੀਆਂ ਟਹਿਣੀਆਂ ਵਿੱਚ ਉਲਝ ਰਿਹਾ ਸੀ ਕਿ ਸੂ ਫਿਰ ਜਾਈ ਇਹਨੂੰ ਬਚਨੋਠ ਠੰਬਰ ਕੇ ਨਿੱਕੇ ਕੁੜੀ ਨੂੰ ਇੱਕ ਨਾਲ ਸਾਂਭਦੀ ਉੱਠੀ ਚੰਦਰਾਬਾਦ ਹੀ ਪੈ ਗਿਆ ਅੱਜ ਖਬਰ ਨਹੀਂ ਕਿੱਧਰੋਂ ਆ ਗਿਆ ਚੜ੍ਹ ਕੇ ਤੇ ਉਹ ਚੰਨਣ ਨੂੰ ਫਿਕਰ ਨਾਲ ਉੱਚੀ ਬੋਲੀ ਹੁਣ ਤੂੰ ਬੈਠਾ ਕੀ ਸੋਚਦਾ ਮੰਜੇ ਤਾਂ ਥੱਲੇ ਲਾਉਣੇ ਪੈਣਗੇ ਫੇਰ ਥੱਲੇ ਕਿੱਥੇ ਲਾਹਾਂਗੇ ਹੁਣ ਚੰਨਣ ਦੇ ਹੱਡ ਦੁਖ ਰਹੇ ਸਾਂ ਹੋਰ ਕੀ ਕਰਾਂਗੇ ਦੇਖਦਾ ਨਹੀਂ ਬੱਦਲ ਤਾਂ ਟੱਕੋ ਟੱਕੇ ਖੜਾ ਉੱਠ ਛੱਟ ਕਰ ਆ ਜਾ ਹੁਣ ਕਿਤੇ ਦੇਖਣ ਨੂੰ ਬੱਦਲ ਨਹੀਂ ਸੀ ਘੰਟਾ ਪਹਿਲਾਂ ਕੁਦ्डा ਆਪਣੇ ਮੰਜੇ ਤੇ ਉੱਠ ਕੇ ਬੈੰਦਾ ਬੋਲਿਆ ਹਵਾ ਥੰਮ ਗਈ ਬੱਦਲ ਖੁੱਲਦਾ ਜਾਂਦਾ ਸੀ ਚੀਨੀਏ ਲੰਬੜ ਤੇ ਹੋਰ ਚੁਬਾਰੀਆਂ ਵਾਲੇ ਬੂਹੇ ਬਾਰੀਆਂ ਖੋਲੀ ਆਰਾਮ ਨਾਲ ਚੁਬਾਰੀਆਂ ਵਿੱਚ ਪਏ ਸਨ ਚੰਨੜ ਨੇ ਇੱਕ ਪਲ ਸੋਚ ਕੇ ਆਖਿਆ ਨਿਆਣਿਆਂ ਦੀਆਂ ਮੰਝੀਆਂ ਚਲਿਆਨੀ ਕਰ ਦਿੰਨੇ ਆ ਤੂੰ ਸਿਬੋ ਨਾਲ ਚਲੀ ਜਾ ਮੈਂ ਹਾਲੇ ਇੱਥੇ ਹੀ ਕੋਈ ਕੋਈ ਕਣੀ ਝਰਨ ਲੱਗ ਪਈ ਬਚਨੋ ਫਿਕਰ ਨਾਲ ਤੜਫ ਕੇ ਬੋਲੀ ਉਹ ਤੇਰੀ ਤਾਂ ਮੱਤ ਮਰ ਗਈ ਕੀ ਹਾਲ ਕਰਦਾ ਚਲਿਆਨੀ ਕਿਨੂ ਕਿਨੂ ਪਾਏਗਾ ਤੂੰ ਫੜਾ ਮੰਝੇ ਨਹੀਂ ਚੰਗਾ ਉਹ ਅੱਕ ਕੇ ਪਾਰੇ ਸੰਗ ਨਾਲ ਉੱਚੀ ਚੀਕਿਆ ਬਚਨੋ ਤੇ ਸਿਬੋ ਛੇਤੀ ਛੇਤੀ ਕੱਪੜੇ ਬਲੇਟ ਕੇ ਨਿੱਕੇ ਨਿਆਣਿਆਂ ਨੂੰ ਸਾਂਭ ਕੇ ਥੱਲੇ ਚਲੀਆਂ ਗਈਆਂ ਕੈਲੋ ਤੇ ਭਿੰਦੀ ਜਾਗੋ ਮੀਟ ਵਿੱਚ ਪੌੜੀ ਦੇ ਡੰਡੇ ਟੋ ਟੋ ਉਤਰਨ ਲੱਗੇ ਉਹ ਆਪ ਉੱਤੇ ਹੀ ਪੈਂਦਵਾਲ ਦਰੀ ਇਕੱਠੀ ਕਰਕੇ ਕਰੋੜੇ ਟਿੱਡਾ ਹੋ ਗਿਆ ਕਣੀਆਂ ਡਿੱਗੀ ਜਾਂਦੀਆਂ ਸਨ ਅੱਜ ਨਹੀਂ ਬਈ ਸੌਣ ਦਿੰਦਾ ਚੰਨਾ ਕਣੀਆਂ ਤੋਂ ਕਾਣਤ ਕੇ ਕੁੱਦਾ ਬੋਲਿਆ ਉਹ ਸਾਡੀ ਤਾਂ ਜੂਨੀ ਮਾੜੀ ਐ ਨਾ ਦਿਨ ਨੂੰ ਚੈਨ ਨਾ ਰਾਤ ਨੂੰ ਨੀਂਦ ਚੰਨਣ ਦੀਆਂ ਅੱਖਾਂ ਵਿੱਚ ਰੋੜ ਰੜਕ ਰਹੇ ਸਨ ਮੋਜਾਂ ਤਾਂ ਚਬਾਰਿਆਂ ਵਾਲੇ ਲੁੱਟਦੇ ਨੇ ਚੀਨੀਆਂ ਦੇ ਚਬਾਰੇ ਵਿੱਚ ਦੀਵੇ ਦੀ ਲੋਹ ਦੇਖ ਕੇ ਕੁੱਦੇ ਨੇ ਈਰਖਾ ਨਾਲ ਕਿਹਾ ਕੁਦਰਤ ਐ ਭਾਈ ਮਾਲਕ ਦੀ ਚੰਨਣ ਨੇ ਹੌਂਕ ਲਿਆ ਕਰਦੀ ਤੰਗੀ ਬੁਰੀ ਰਾਤ ਕਿੰਨੀ ਕੁ ਰਹਿੰਦੀ ਹੋਣੀ ਐ ਕੁੱਦਿਆ ਜੇ ਬਥੇਰੀ ਪਈ ਹਾਲੇ ਕਿਤੇ ਬਦਲਾ ਕਰਕੇ ਹੀ ਹਨੇਰਾ ਤਾਂ ਨਹੀਂ ਕਾ ਨੂੰ ਅੱਧੀ ਰਾਤ ਲੰਗੀ ਆ ਮਸੀ ਹਾਲੇ ਤਾਰਾ ਵੀ ਨਹੀਂ ਚੜਿਆ ਹੋਣਾ ਬਦਲਾ ਕਰਕੇ ਦਿਖਦਾ ਨਹੀਂ ਇੱਕ ਤਾਂ ਅੱਜ ਤੈਂ ਚਰਾਂਦੀ ਜਾਣਾ ਹੋਣਾ ਆਹੋ ਫਿਰ ਪਿਆਰੋ ਹਾਲੇ ਬਥੇਰੀ ਡੇਰ ਐ ਕੜੀ ਆਰਾਮ ਵੀ ਚਾਹੀਦਾ ਹੈ ਬੰਦੇ ਨੂੰ ਓਏ ਜੱਟ ਨੂੰ ਆਰਾਮ ਕਿੱਥੇ ਓ ਤਾਂ ਤੇਰੀ ਗੱਲ ਠੀਕ ਐ। ਕੁੱਦਾ ਹੰਗਾਰਾ ਦੇ ਕੇ ਚੁੱਪ ਕਰ ਗਿਆ। ਨਿੱਕਾ ਨਿੱਕਾ ਝੜਦੀਆਂ ਕਣੀਆਂ ਹੌਲੀ ਹੌਲੀ ਹੋਰ ਛਿੱਧੀਆਂ ਹੋ ਗਈਆਂ। ਕੁਲੇ ਹੋਏ ਬੱਦਲਾਂ ਥੱਲੇ ਅੜਖ ਲੋਏ ਹੋਮਸ ਨੂੰ ਹਵਾ ਦੇ ਆਪ ਹੁਦਰੇ ਬੁੱਲਿਆਂ ਨੇ ਲੀਰ ਲੀਰ ਕਰ ਦਿੱਤਾ ਤੇ ਕੁੱਦੇ ਅਤੇ ਚੰਨਣ ਦੀਆਂ ਆਪੋ ਵਿੱਚ ਦੀਆਂ ਗੱਲਾਂ ਮਿੱਠੇ ਮਿੱਠੇ ਲੋਰ ਵਿੱਚ ਮੁੱਕ ਗਈਆਂ। ਚੰਨਣ ਦੀਆਂ ਅੱਖਾਂ ਭਾਵੇਂ ਮਿੱਚੀਆਂ ਹੋਈਆਂ ਸਨ ਪਰ ਹੁਣ ਉਹਦੇ ਮਨ ਵਿੱਚ ਨਵੀਂ ਤੁਖ ਤੁਖੀ ਸੀ ਕਿਤੇ ਪਿਆ ਹੀ ਦਿਨਾਂ ਚੜ ਜਾਵੇ ਉਹਨੇ ਸੁੱਤੇ-ਸੁੱਤਿਆਂ ਆਪਣਾ ਕੰਨ ਗਲੀ ਦੇ ਵਿੜ ਕੁੱਤੇ ਲਾ ਛੱਡਿਆ ਸੀ ਕਣੀਆਂ ਦੀ ਕਣਤ ਹੱਡਾਂ ਦਾ ਥਕੇਵਾ ਤੇ ਕੁdde ਦੀਆਂ ਗੱਲਾਂ ਤੋਂ ਵਿਸਰ ਕੇ ਉਹ ਮਾਰੂਆਂ ਦੀ ਖੱਤੀ ਵੱਲ ਚਲਾ ਗਿਆ ਪੌਪ ਹਟ ਰਹੀ ਸੀ ਆਲੇ ਦੁਆਲੇ ਲੋਕਾਂ ਦੀਆਂ ਚਰੀਆਂ ਪੁੰਗਰ ਕੇ ਨਰਮ ਨਰਮ ਹਵਾ ਵਿੱਚ ਕੰਬ ਰਹੀਆਂ ਸਨ ਮੋਠਾ ਮਾਹਾਂ ਗੁਆਰੇ ਤੇ ਮੂੰਗਰਿਆਂ ਨੇ ਕੰਨ ਚੁੱਕ ਲੈ ਸਨ ਪਰੇ ਟਿੱਬੀ ਉੱਤੇ ਜੀਤ ਲੰਬੜ ਦਾ ਹਲ ਵਗਦਾ ਸੀ ਟੱਲੀਆਂ ਦੀ ਨਿੰਮੀ ਨਿੰਮੀ ਆਵਾਜ਼ ਉੱਤੇ ਮਿਰਜ਼ੇ ਦੀ ਕਲੀ ਉੱਚੀ ਉੱਠ ਰਹੀ ਸੀ ਉਹ ਹੜਬੜਾ ਕੇ ਉੱਠਿਆ ਬਨੇਰੇ ਉੱਤੇ ਮੋਹ ਹਨੇਰੇ ਵਿੱਚ ਕੁੱਕੜ ਬਾਂਗਾ ਦੇ ਰਿਹਾ ਸੀ ਗਲੀ ਵਿੱਚੋਂ ਲੰਘਦੇ ਬਲਦਾਂ ਦੀਆਂ ਟੱਲੀਆਂ ਕਣਕ ਰਹੀਆਂ ਸਨ ਤੇ ਬਹੁ ਦੀ ਲੋ ਬਦਲਾ ਪਿੱਛੋਂ ਫੁੱਟਣ ਹੀ ਵਾਲੀ ਸੀ ਤੇ ਬਹੁ ਦੀ ਲੋ ਬਦਲਾ ਵਿੱਚੋਂ ਫੁੱਟਣ ਹੀ ਵਾਲੀ ਸੀ ਵੇੜੇ ਚੋਂ ਬਲਦਾਂ ਨੂੰ ਖੋਲ ਕੇ ਟਿੱਬੀ ਵੱਲ ਤੁਰਦਾ ਚੰਨਣ ਬੋਲਿਆ ਹਾਜ਼ਰੀ ਦੇ ਕੇ ਸੀਬੋ ਨੂੰ ਛੇਤੀ ਕੱਲ ਦੇ ਹੀ ਬਚਨ ਕਰੇ ਚਾਰ ਅਤੀ ਕੈੜੀ ਰੱਖੇ ਉਹਦਾ ਬੋਲ ਪਾਟੇ ਹੋਏ ਬਾਸ ਵਰਗਾ ਸੀ